ਓਕੇ ਸੋ ਕਿੱਦਾਂ ਸਾਰੇ ਜਾਣੇ ਕਿੱਦਾਂ ਵੈਲਕਮ ਹੈ ਤੁਹਾਡਾ ਅੱਜ ਦੀ ਇਸ ਵੀਡੀਓ 'ਚ ਸੰਡੇ ਆ ਬਸ ਸਵੇਰੇ ਸਵੇਰੇ ਥੋੜ੍ਹਾ ਛੇਤੀ ਤਿਆਰ ਹੋ ਗਏ ਦੋ ਵੀਡੀਓਜ਼ ਪਈਆਂ ਐਡਿਟ ਕਰਨ ਵਾਲੀਆਂ ਸੋਚਿਆ ਉਹ ਐਡਿਟ ਕਰਨ ਤੋਂ ਪਹਿਲਾਂ ਅੱਜ ਦੀ ਵੀਡੀਓ ਸ਼ੂਟ ਕਰ ਲਈਏ ਅਤੇ ਜਿੱਦਾਂ ਤੁਹਾਨੂੰ ਪਤਾ ਕੱਲ੍ਹ ਆਪਾਂ ਸ਼ੋਪਿੰਗ ਕੀਤੀ ਦੋ ਤਿੰਨ ਪ੍ਰੋਡਕਟਸ ਉਹਨਾਂ ਦੀ ਅੱਜ ਅਨਬੋਕਸਿੰਗ ਕਰਨੀ ਆ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕਿੱਦਾਂ ਲੱਗੀ ਅਤੇ ਆਡੀਓ ਥੋੜ੍ਹੀ ਖਰਾਬ ਹੋਈ ਅੱਗੇ ਤੋਂ ਇੰਪਰੂਵ ਹੋ ਜੂਗੀ ਆਹ ਵੀਡੀਓ ਤੋਂ ਬਾਅਦ ਆਹ ਵੀਡੀਓ 'ਚ ਹੀ ਹੋ ਜੂਗੀ ਪਰ ਇਫੈਕਟ ਤੁਹਾਨੂੰ ਅਗਲੀ ਵੀਡੀਓ ਤੋਂ ਬਾਅਦ 'ਚ ਪਤਾ ਲੱਗੂਗਾ ਤਾਂ ਫਿਰ ਮੈਂ ਆਇਆ ਥੋੜ੍ਹੀ ਦੇਰ 'ਚ ਥੱਲੇ ਪਿਆ ਪ੍ਰੋਡਕਟਸ ਚੱਕ ਕੇ ਉੱਤੇ ਲਿਆਵਾਂ ਖੁੱਲ੍ਹੇ ਮੈਂ ਉਹਨੂੰ ਕਰਨਾ ਅੱਛਾ ਲੱਗਦਾ ਮਤਲਬ ਖੁੱਲ੍ਹੇ ਮੈਂ ਅਨਬੋਕਸਿੰਗ ਕਰਨੀ ਅੱਛੀ ਲੱਗਦੀ ਹੈ ਕੁਝ ਗਲਤ ਨਹੀਂ ਸਮਝਣਾ ਤੋ ਜੈਸਾ ਮੈਂ ਆਪਣੀ ਪਿਛਲੀ ਵੀਡੀਓ ਮੈਂ ਬਤਾਇਆ ਰੁਕੋ ਜ਼ੂਮ ਆਊਟ ਕਰ ਲਿਆ ਇਹ ਥੇ ਵੋ ਪ੍ਰੋਡਕਟਸ ਹੋਇਆ ਕਾ ਮਾਈਕ ਔਰ ਹਮਾਰਾ ਹੈਡਸੈਟ ਅਭੀ ਕਰਤੇ ਹੈ ਇਨਕੋ ਔਰ ਉਸਸੇ ਪਹਿਲੇ ਆਪਕੋ ਦਿਖਾਉਣ ਤੋਂ ਕਿ ਮਤਲਬ ਦੇਖੋ ਕੈਸੇ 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 ਕਾਮ ਕਰਨੇ ਪੜਤੇ ਹੈ ਮਤਲਬ ਬੜਾ ਟ੍ਰਾਈਪੋਡ ਨਹੀਂ ਲੇਂਗੇ ਯਹਾਂ ਸੇ ਇੱਟੇ ਉਠਾਈ ਔਰ ਯੇ ਬਣਾ ਦਿਆ ਬਚਪਨ ਕੀ ਯਾਦੇ ਤਾਜ਼ਾ ਹੋ ਗਈ ਇੰਟੋ ਸੇ ਘਰ ਬਣਾਨੇ ਕੀ ਓਕੇ ਤੋ ਯੇ ਰਹਾ ਹਮਾਰਾ ਹੈਡਸੈਟ ਗੇਮਿੰਗ ਹੈਡਸੈਟ ਕਿ ਇਸਕੀ ਐੱਮ ਆਰ ਪੀ ਕਿਆ ਹੈ ਅਗਰ ਆਪਕੋ ਦਿਖ ਰਹਾ ਹੋ ਤਾਂ ਇਸਕੀ ਐੱਮ ਆਰ ਪੀ ਹੈ 3499 ਖੋਲਣੇ ਸੇ ਪਹਿਲੇ ਆਪਕੋ ਬਤਾ ਦਿਆ ਯੇ ਅਭੀ ਔਰ ਕੁਛ ਨਹੀਂ ਹੈ ਇਸਮੇ ਬਲੂ ਐੱਲ ਈ ਡੀ ਲਾਈਟਸ ਹੈ ਔਰ ਬਾਕੀ ਆਪਕੋ ਖੋਲ ਕੇ ਦਿਖਾਤੇ ਹੈ ਯਾਰ ਹਮੇ ਐਸਾ ਮਤਲਬ ਡੱਬੇ ਸੇ ਨਾ ਇਤਨਾ ਲਗਾਵ ਨਹੀਂ ਹੈ ਸਿੰਪਲ ਸੀ ਅਨਬੋਕਸਿੰਗ ਹੈ ਯੇ ਬਬਲ ਰੈਪ ਮੈਂ ਅੱਛੇ ਸੇ ਪੈਕ ਕੀਆ ਹੁਆ ਔਰ ਯੇ ਇਸਕੇ ਸਾਥ ਨਿਕਲਾ ਐਂਟੀ ਸਪੋਰਟਸ ਪਲਿਟਰ ਕੇਬਲ ਕਿਉਂਕਿ ਬਤਾਤੇ ਹੈ ਬਾਅਦ ਮੈਂ ਬਤਾਤੇ ਹੈ ਔਰ ਯੇ ਹਮਾਰੇ ਹੈਡਫੋਨਸ ਅਭੀ ਇਨਕੋ ਰੱਖਤੇ ਹੈ ਸਾਈਡ ਪੇ ਔਰ ਇੱਕ ਹੋਰ ਚੀਜ਼ ਹੈ ਯਾਰ ਤੋ ਯੇ ਇਸਕਾ ਵਾਰੰਟੀ ਕਾਰਡ ਕੌਣ ਪੜਤਾ ਯਾਰ ਕੌਣ ਪੜਤਾ ਸਭ ਪਤਾ ਹਮਕੋ ਔਰ ਯੇ ਵੈਲਕਮ ਟੂ ਐਂਟ ਈ ਸਪੋਰਟਸ ਐਕਸਕਲੂਸਿਵ ਰਿਵਾਰਡ ਓ ਵਾਓ ਮਤਲਬ ਯੇ ਦੇਖੋ ਕਿਆ ਮਿਲਾ ਇਸਕਾ ਰਿਵਿਊ ਕਰੇਂਗੇ ਔਰ ਰਿਵਾਰਡਸ ਅਭੀ ਪਹਿਲੇ ਇਸਕੀ ਬਾਤ ਕਰ ਲੇ ਤੋ ਯੇ ਸਪਲਿਟਰ ਲੇਕਿਨ ਯੇ ਆਪਕੋ ਅਗਰ ਹਮਨੇ ਐਸੇ ਸਮਝਾ ਦਿਆ ਤੋ ਸਮਝ ਮੇਂ ਨਹੀਂ ਆਏਗਾ ਤੋ ਯੇ ਰਹੇ ਹਮਾਰੇ ਹੈਡਫੋਨਸ ਬਬਲ ਰੈਪ ਸੇ ਨਿਕਾਲੇ ਔਰ ਯੇ ਫੀਲਿੰਗ ਮਜ਼ਾ ਆਤਾ ਯਾਰ ਐਂਡ ਦੀਜ਼ ਆਰ ਦਾ ਹੈਡਫੋਨਸ ਮਤਲਬ ਵਨ ਥਿੰਗ ਆਈ ਪਹਿਲੇ ਦੱਸ ਦੇਵਾਂ ਤੁਹਾਨੂੰ ਜਿਹੜੀ ਚੀਜ਼ ਮੈਨੂੰ ਨਹੀਂ ਪਸੰਦ ਉਹ ਹੈਗੀ ਇਹਨਾਂ ਦੀ ਗਲੋਸੀ ਫਿਨਿਸ਼ ਬਿਕੋਜ਼ ਇਹਦੇ ਉੱਤੇ ਸਕਰੈਚਿਜ ਆਉਣਗੇ ਅਤੇ ਫਿੰਗਰ ਪ੍ਰਿੰਟਸ ਯੂ ਨੋ ਐਂਡ ਆਈ ਹੇਟ ਦੈਟ ਬਾਕੀ ਤੁਹਾਨੂੰ ਹੁਣ ਦੱਸਦੇ ਹਾਂ ਆਪਾਂ ਸੋ ਬਾਕੀ ਆਪਣੇ ਹੈੱਡਫੋਨਸ ਕੁਛ ਇੱਦਾਂ ਨੇ ਕਿ ਬਲੂ ਫਿਨਿਸ਼ ਆ ਬਲੈਕ ਗਲੋਸ ਬਲੂ ਬਲੈਕ ਕੋਂਬੀਨੇਸ਼ਨ ਆ ਐਂਡ ਇੱਥੇ ਆਪਾਂ ਨੂੰ ਹੈੱਡ ਰੈਸਟ ਵੀ ਮਿਲ ਜਾਂਦੀ ਆ ਕੁਸ਼ਨਿੰਗ ਮਿਲ ਜਾਂਦੀ ਆ ਏਅਰ ਗੈਪਸ ਕਾਫੀ ਵੱਡੇ ਨੇ ਅਤੇ ਕੰਫਰਟੇਬਲ ਰਹਿੰਦੇ ਨੇ ਜਿੰਨੇ ਵੱਡੇ ਹੋਣ ਬਾਸ ਵਧੀਆ ਇਹਨਾਂ ਦੀ ਤੁਹਾਨੂੰ ਚਲਾ ਕੇ ਵੀ ਦਿਖਾਉਂਦੇ ਹਾਂ ਆਹ ਇਹਨਾਂ ਦੀ ਲਾਈਟਸ ਨੇ ਇੱਥੇ ਲੱਗੀਆਂ ਨੇ ਅਤੇ ਇਹ 'ਚ ਮਾਈਕ ਵੀ ਹੈ ਐਂਡ ਯੈਸ ਨਵੀਂ ਚੀਜ਼ਾਂ ਤੋਂ ਪਲਾਸਟਿਕ ਤਰਨ ਦਾ ਮਜ਼ਾ ਆ ਗਈ ਬਾਕੀ ਬ੍ਰੇਡਿਡ ਕੇਬਲ ਆ ਜੋ ਇਸ ਪ੍ਰਾਈਸ ਪੁਆਇੰਟ 'ਤੇ ਔਖੀ ਆ ਮਿਲਣੀ ਐਂਡ ਦੀਜ ਆਰ ਦਾ ਕੰਟਰੋਲਸ ਇਹ ਜਿਹੜੇ ਕੰਟਰੋਲ ਨੇ ਆਡੀਓ ਕੰਟਰੋਲ ਹੈ ਇਹਦੇ ਵਿੱਚ ਮਾਈਕ ਔਫ ਕਰਨਾ ਜਾਂ ਔਨ ਰੱਖਣਾ ਉਹਦਾ ਕੰਟਰੋਲ ਆ ਅਤੇ ਤੁਹਾਨੂੰ ਇੱਕ ਆਡੀਓ ਦਾ ਕੰਟਰੋਲ ਮਿਲ ਜਾਵੇਗਾ ਅਤੇ ਦੋ ਇਨਪੁੱਟ ਪੋਰਟਸ ਇੱਕ ਯੂ ਐੱਸ ਬੀ ਅਤੇ ਇੱਕ ਆ ਹੈੱਡਫੋਨ ਜੈਕ ਬਾਕੀ ਸੀਨ ਇਹ ਆ ਕਿ ਬਾਕੀ ਦਿਖਾਉਂਦੇ ਹਾਂ ਕੰਫਰਟੇਬਲ ਹੈਗੇ ਨੇ ਕੰਫਰਟੇਬਲ ਸੀ ਮੇਰਾ ਨਾ ਇਹਨਾਂ ਨੂੰ ਤਾਰਨ ਦਾ ਜੀ ਵੀ ਕਰਦਾ ਪਿਆ ਉਹ ਕੰਫਰਟੇਬਲ ਹੈਗੇ ਨੇ ਹੁਣ ਆਪਾਂ ਤੁਹਾਨੂੰ ਦੱਸੀਏ ਕਿ ਇਹਦਾ ਕੀ ਰੋਲ ਆ ਇਹ ਹੁੰਦਾ ਸਪਲਿਟਰ ਐਕਚੁਅਲੀ ਕਈ ਵਾਰ ਕਈ ਪੀਸੀਸ ਸਪੋਰਟ ਨਹੀਂ ਕਰਦੇ ਹੈਗੇ ਅਤੇ ਸਪੋਰਟ ਕੀ ਨਹੀਂ ਕਰਦੇ ਹੈਗੇ ਵੀ ਤੁਸੀਂ ਸਿੰਗਲ ਇਨਪੁੱਟ ਦੇ ਨਾਲ ਤੁਸੀਂ ਮਾਈਕ ਵੀ ਯੂਜ਼ ਕਰੋ ਅਤੇ ਹੈੱਡਫੋਨਸ ਵੀ ਯੂਜ਼ ਕਰੋ ਸੋ ਇਹ ਹੁੰਦਾ ਸਪਲਿਟਰ ਇਹਨੂੰ ਆਪਾਂ ਇਹ 'ਚ ਪਲੱਗਇਨ ਕਰਨਾ ਹੈਗਾ ਅਤੇ ਆ ਮਾਈਕ ਵਾਲੀ ਵਾਇਰ ਹੈੱਡਫੋਨ ਵਾਲੀ ਵਾਇਰ ਆਡੀਓ ਕੁਆਲਿਟੀ ਜਦੋਂ ਮੈਂ ਟੈਸਟ ਕੀਤੀ ਸੀ ਤਾਂ ਬਹੁਤ ਜ਼ਿਆਦਾ ਵਧੀਆ ਸੀਗੀ ਐਂਡ ਆ ਮੈਟਲ ਫਿਨਿਸ਼ ਟਾਈਪ ਆ ਇੱਥੇ ਕਾਫੀ ਵਧੀਆ ਲੁੱਕ ਦਿੰਦੇ ਨੇ ਸੋ ਦੀਸ ਵਰ ਐਂਡ ਐਚ 500 ਗੇਮਿੰਗ ਹੈੱਡਫੋਨਸ
So now moving on to the next thing, I have Boya. Boya the mic. Boya is famous for mics. I was about to buy Rode Video Micro that was costing like 5,050 rupees. So I was about to buy. I was waiting for the right time. And तो रोड ते मैं क्या पैसे लाने लो चंगा आपा इनु खरीदते हैं बिकॉज़ सस्ता है इट इज एमआरपी इदी हैगी इदी एमआरपी 2955 नहीं 2995 रिव्यू देखे सी मेरे एक दो वो बढ़िया माइक का रोड तो थोड़ा बहुत ही फर्क का एंड जो प्राइस च फर्क का था वो फिर जस्टिफाई करदा आपा इदी अनबॉक्सिंग करिए इदी आपा सारी की सारी हवा भी चल रही है इधर से खोलेंगे इसको ऐसे ऐसे और ऐसे और ये निकला हमारा डब्बे में कुछ है पहले डब्बे वाला दिखा दें क्या क्या वही होगा सो दिस इज वारंटी कार्ड शेंजन ज़ियाज फोटो एंड दस्तरगल पता नहीं का कुछ लिखा है इस पे वह फोकस कर वे बोला ना घोड़े फोकस कर फोकस इसमें ये है और इसमें ये यूज़र मैनुअल भाई हमको सब मालूम है हमको नहीं चाहिए होता तो इसमें ये सब था अभी ये है डेड कैट ठीक है ये है हमारा माइक माइक्रोफोन कार्डियर्ड सब के बारे में बताएंगे मैं हमारी दो केबल्स TRS केबल और TRS केबल ये वाली केबल जो है ये DSLR के साथ यूज़ होगी और ये वाली केबल जो है ये स्मार्टफोन के साथ यूज़ होगी अभी ऐसा क्यों क्योंकि ये माइक जो है ये DSLR और फ़ोन दोनों के साथ कंपैटिबल है लाइक रोड बट रोड के साथ आपको ये केबल अलग से ख़रीदनी पड़ती है और इसके साथ साथ में आ रही है कम प्राइस पॉइंट में सेम क्वालिटी के साथ ऑलमोस्ट सेम क्वालिटी के साथ सो दिस इज़ द शॉक एब्जॉर्बर एंड माउंट रोड जितना तो अच्छा नहीं है उतना अच्छा एब्जॉर्ब नहीं करता है लेकिन डिसेंट क्वालिटी का है एंड दिस इज़ द पाउच यू नो वाइल ट्रैवलिंग यू कैन कीप योर माइक इन टू इट यू कैन कीप योर माइक इन दिस एंड यस रोड वाले ये भी नहीं देते और इस साथ में ये भी है नहीं ये मतलब खाने के लिए दिया है उन्होंने मजाक कर रहा हूँ आप भी खरीदो तो खा मत जाना ये सिटी का जन्ना है देखो उस पर लिखा भी हुआ है डू नॉट ईट बाद में मत बोलना तो अभी सेटअप करते हैं सब चीज़ों को पहले ये जो हमारा मेन औजार हैवी आ क्वालिटी बढ़िया ठंडा ठंडा पे मेटल है ना इसको इसमें घुसाड़ेंगे वैसे तो ये इसमें घुसा हुआ ही आता है लेकिन मैंने निकाल दिया था सेटिस्फेक्शन बोया की ब्रांडिंग एंड आई थिंक मैं इसको काट दूंगा और ये इसका माउंट ओके सो दिस इज़ ऑल्सो फिट एंड इसका पाउच डिसेंट क्वालिटी लेदर पाउच ठीक है नॉर्मल यूज़ करोगे आराम से तो चलेगा ऑडियो ख़राब आ रही है जस्ट फ्यू सेकेंड्स दिस इज़ द केबल फॉर उसके लिए स्मार्टफोन के लिए एंड दिस इज़ द केबल फॉर योर DSLR तो अभी आपको लगा के दिखाते हैं कि कैसे लगता है वैसे तो सिंपली है इसको ऐसे इसके अंदर घुसाओ व्हाट द फक ओके तो ये सब हमने सेट कर दिया अभी मैं आपको लगा के दिखाऊंगा इसको कैसे लगाते हैं तो ये देखो वो अभी कुछ ऐसा लग रहा है एंड यस सो गाइस टेल मी हाउ इज़ द ऑडियो ओ वेट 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 ये ऐसा क्यों दिखा रहा है मुझे ये मुझे यहाँ पे दिखा रहा है कि ऑडियो बंद है माइक ऑफ सो कुछ तो पंगा वंगा था मतलब वो पंगा नहीं है वो एक्चुअली दिखा रहा है कि कैमरे का माइक बंद है तो आई वॉज कन्फर्मिंग दैट थिंग एंड नाउ टेल मी How is the audio quality? I am hoping
ਪਹਿਲਾਂ ਨਾਲੋਂ ਇੰਪਰੂਵਡ ਹੋਊਗੀ। ਅਤੇ ਜੇ ਤੁਹਾਨੂੰ ਨਹੀਂ ਪਤਾ ਲੱਗ ਰਹੀ ਕਿੱਦਾਂ ਦੀ ਆ, ਹਾਂ ਇੱਕ ਦੋ ਸੈਟਿੰਗਸ ਨੇ ਕਰਨ ਵਾਲੀਆਂ ਹੁੰਦੀਆਂ ਨੇ, ਅਤੇ ਉਹ ਮੈਂ ਜੇ ਲੱਭੂੰਗਾ ਅਤੇ ਕਰੂੰਗਾ। ਜੋ ਵਿੰਡ ਨੋਇਸ ਆਉਂਦੀ ਸੀ ਉਹ ਨਹੀਂ ਆਊਗੀ, ਵੈਸੇ ਇਸ ਟਾਈਮ ਅਜੇ ਵਿੰਡ ਚੱਲ ਤਾਂ ਨਹੀਂ ਰਹੀ। ਜੇ ਤੁਸੀਂ ਵਲੋਗਰ ਬਣਨਾ ਚਾਹੁੰਦੇ ਹੋ ਤੁਹਾਡੇ ਕੋਲ ਕੈਮਰਾ ਇਕੁਇਪਮੈਂਟਸ ਨੇ ਨਾ, ਤਾਂ ਮੈਂ ਇੱਕ ਗੱਲ ਕਹੂੰਗਾ, ਚਾਹੇ ਫੋਨ ਤੋਂ ਵੀ ਵਲੋਗ ਕਰ ਦਿਓ, ਠੀਕ ਆ। ਮਤਲਬ ਫੋਨ ਵੀ ਮਹਿੰਗੇ ਹੁੰਦੇ ਆ ਯਾਰ, ਕੈਮਰਾ ਇਕੁਇਪਮੈਂਟਸ ਵੀ ਬਹੁਤ ਮਹਿੰਗੇ ਹੁੰਦੇ ਆ। ਮੈਨੂੰ ਹੁਣੇ ਹੁਣੇ ਇੰਸੀਡੈਂਟ ਹੋਇਆ ਅਤੇ ਮੈਂ ਤਾਂ ਸ਼ੇਅਰ ਕਰ ਰਿਹਾ ਤਾਂ ਕਿ ਕਿਸੇ ਹੋਰ ਦੀ ਚੀਜ਼ ਵੀ ਨਾ ਖਰਾਬ ਹੋਵੇ, ਮੇਰੀ ਖਰਾਬ ਹੁੰਦੇ ਹੁੰਦੇ ਬਚ ਗਈ ਆ। ਕੈਮਰਾ ਗਿਰ ਗਿਆ ਅਤੇ ਗਿਰਦਾ ਰਹਿੰਦਾ ਕੋਈ ਚੱਕਰ ਨਹੀਂ, ਬਟ ਜੇ ਇਹਦੀ ਜਗ੍ਹਾ ਕੋਈ ਸੋਨੀ ਦਾ ਕੈਮਰਾ ਹੁੰਦਾ ਨਾ ਪੱਕਾ ਗਿਆ ਸੀ, ਕਿਉਂਕਿ ਸੋਨੀ ਦੇ ਡੈਲੀਕੇਟ ਹੁੰਦੇ ਨੇ, ਕੈਨਨ ਦੇ ਜੇ ਫਿਰ ਸਟਰੋਂਗ ਹੁੰਦੇ ਨੇ, ਨਾਈਕੋਨ ਦਾ ਮੈਨੂੰ ਨਹੀਂ ਪਤਾ, ਨਿਕੋਨ ਦਾ ਮੈਨੂੰ ਨਹੀਂ ਪਤਾ, ਬਟ ਯੈਸ ਇੱਥੋਂ ਮੇਰਾ ਕੈਮਰਾ ਮਤਲਬ ਲੈਂਸ ਇੱਦਾਂ ਵੱਜਿਆ, ਮਤਲਬ ਇੱਦਾਂ ਲੈਂਸ ਗਿਰਿਆ। ਐਂਡ ਜਦੋਂ ਮੈਂ ਕੈਮਰਾ ਚੱਕਿਆ ਫਟਾਫਟ ਐਂਡ ਆਈ ਵਾਸ ਟਰਾਇੰਗ ਟੂ ਸ਼ੂਟ, ਤਾਂ ਫਿਰ ਮੈਂ ਦੇਖਿਆ ਕਿ ਮੇਰਾ ਫੇਸ ਹਲਕਾ ਜਿਹਾ ਫੋਕਸ 'ਚ ਨਹੀਂ ਸੀਗਾ। ਮੈਂ ਚੈੱਕ ਕੀਤਾ ਕਿਤੇ ਮੈਨੂਅਲ ਫੋਕਸ 'ਚ ਤਾਂ ਨਹੀਂ ਵੀ ਥੋੜ੍ਹਾ ਬਹੁਤ ਕਰਨਾ ਪਵੇ, ਬਟ ਨਹੀਂ ਆਟੋ 'ਚ ਸੀਗਾ। ਮੈਂ ਇੱਕ ਦੋ ਵਾਰ ਕਲਿੱਕ ਕੀਤਾ, ਫੋਕਸ ਨਹੀਂ ਹੋਇਆ, ਮੈਂ ਟੈਨਸ਼ਨ ਪੈ ਗਈ, ਮੈਂ ਇੱਧਰ ਉੱਧਰ ਹੋਰ ਚੀਜ਼ਾਂ 'ਤੇ ਫੋਕਸ ਫੋਕਸ ਕਰਕੇ ਦੇਖਣ ਲੱਗਿਆ, ਫੋਕਸ ਨਹੀਂ ਹੋ ਰਿਹਾ ਸੀਗਾ। ਐਂਡ ਦੈਨ ਮਤਲਬ ਮੈਂ ਪੂਰਾ ਸੋਚਿਆ ਵੀ ਮਤਲਬ ਗਿਆ ਮੇਰਾ, ਅਤੇ ਉਸ ਤੋਂ ਬਾਅਦ ਨਾ ਮੈਂ ਮਤਲਬ ਇੱਦਾਂ ਜ਼ੂਮ ਕਰਕੇ ਇੱਕ ਵਾਰ ਇੱਦਾਂ ਵੋਲ 'ਤੇ ਫੋਕਸ ਕੀਤਾ, ਫੋਕਸ ਹੋ ਗਿਆ। ਫਿਰ ਮੈਂ ਜ਼ੂਮ ਆਊਟ ਕਰਕੇ ਦੁਬਾਰਾ ਫੋਕਸ ਕੀਤਾ, ਹੋ ਗਿਆ। ਮਤਲਬ ਖਰਾਬ ਹੁੰਦੇ ਹੁੰਦੇ ਬਚ ਗਿਆ, ਉੱਤੇ ਲੈਂਸ 'ਤੇ ਇੰਨੇ ਸਕਰੈਚ ਪੈ ਚੁੱਕੇ ਨੇ ਇਸ ਟ੍ਰਾਈਪੋਡ ਕਰਕੇ। ਸੋ ਆਈ ਵੁੱਡ ਸੁਜੈਸਟ ਗੇਅਰਸ ਲੈ ਰਹੇ ਹੋ ਵਧੀਆ ਲਓ, ਕੈਮਰਾ ਵਧੀਆ ਲਿਆ ਨਾ, ਮਾਈਕ ਵਧੀਆ ਲਿਆ ਨਾ, ਫਿਰ ਯਾਰ ਟ੍ਰਾਈਪੋਡ ਵੀ ਵਧੀਆ ਲੈ ਲਓ ਪਲੀਜ਼। ਸੋ ਆਈ ਹੋਪ ਯੂ ਪੀਪਲ ਲਵ ਦਿਸ ਵੀਡੀਓ। ਦੋ ਅਨਬੋਕਸਿੰਗ ਦਿੱਤੀਆਂ ਘਰ ਬੈਠੇ ਬੈਠੇ, ਥੋੜ੍ਹਾ ਜਿਹਾ ਕੰਟੈਂਟ ਬਣਾਇਆ, ਇੱਕ ਦੋ ਟਿਪਸ, ਦੋ ਟਿਪਸ ਦਿੱਤੀਆਂ ਆਪਾਂ ਤੁਹਾਨੂੰ। ਅਤੇ ਇਹ ਜੇ ਤੁਹਾਨੂੰ ਵੀਡੀਓ ਥੋੜ੍ਹੀ ਬਹੁਤ ਵੀ ਵਧੀਆ ਲੱਗੀ ਆ ਤਾਂ ਲਾਈਕ ਕਮੈਂਟ ਐਂਡ ਸਬਸਕ੍ਰਾਈਬ ਸ਼ੇਅਰ ਯੂ ਵੋ, ਇਹ ਵੋ ਚੀਜ਼ਾਂ ਤਾਂ ਆਮ ਆ ਤੁਹਾਡੇ ਲਈ, ਕਰ ਦਿਓ। ਅਤੇ ਠੀਕ ਆ, ਇਸੇ ਤਰ੍ਹਾਂ ਕਰਦੇ ਹਾਂ ਆਪਾਂ ਵੀਡੀਓ ਦਾ, ਵੀਡੀਓ ਨੂੰ ਕਲੋਜ਼ ਕਰਦੇ ਹਾਂ। ਸੀ ਯੂ ਆਲ, ਬਾਏ ਬਾਏ, ਟੇਕ ਕੇਅਰ, ਲਾਈਕ ਕਮੈਂਟ ਕਰ ਦਿਓ ਯਾਰ। ਅਭੀ ਇਸ ਡੱਬੇ ਇਨ ਡੱਬੋ ਕੋ ਵੀ ਬੀਚ ਮੇ ਹੀ ਰੱਖਣਾ ਹੋਗਾ ਅਭੀ ਕੇ ਲੀਏ, ਯਹਾਂ ਪੇ ਰੱਖ ਕੇ ਛੋੜ ਦਿੱਤੇ ਹੈ। ਭਾਈ ਸਾਹਿਬ ਅਨਬੋਕਸਿੰਗ ਕਾ ਤੋ ਢੇਰ ਲਗਾ ਪੜਾ, ਯੇ ਦੇਖੋ, ਯੇ ਡੱਬਾ ਭਰਾ ਬੜਾ, ਯੇ ਡੱਬਾ ਭਰਾ ਬੜਾ, ਵੋ ਡੱਬੇ ਬੜੇ।